وليم وحافظم وقائدم وناصرم ودليلم وأينا حتى تسكنه ورزقات وان وتمتعه فيها طويلا. الہی پر آشوب دور علی ولی اللہ پڑھن والے دی محافظت فرما. آمین. جڑے آمین نہیں پہ آکھ دے آمین آکھن دی ہمت عطا فرما. آمین. جو بیمارن مالک شفا عطا فرما. بانی مجلس بابا سید زرغام عباس بخاری دا اہتمام اپنی بارگاہ منظور فرما. خاندان اولاد رشتہ داراں نال مالک آباد و شاد فرما. عیسائی و محنت منظور فرما. اس ذکر دا ثواب بتفیل چہار دا معصومین بابا جی دے مرحومین دے روح پر فتون عطا فرما. بہت بڑی دعا ہے الہی یوسف سیداں ولی العصر امام زمن حجت القائم دے ظہور چ تاجیل فرما. آمین. الہی عملن سیرتن صورتن امام زمن دی زیارت قابل بنا. آمین. یا رب محمد و آل محمد صلی علی محمد و آل محمد و اجل فرج آل محمد. بارویں آقا دی آمد و سلامتی دی خاطر بلند صلوات. اللہم صلی علی محمد. صبح دی کل دی مجلس پاک شروع ہے. کوشش کرو صلوات سارے مل کے باواز بلند اللہم صلی علی محمد. اپنے اپنے شرعی حاجات دی تکمیل واسطے بلند صلوات. اللہ اعوذ باللہ من الشیطان الرجیم. بسم اللہ الصلاة والسلام على أشرف الأنبياء والمرسلين رسول ذات صلوات. اس تو کوشش کرو جھکی صلوات پڑھو. سید العرب والعجم مکی المدنی کیل فی شانہی و مارسلنا قائلنا رحمت للعالمین صلوات. اے بتاجے والمرا
وسلم اسمه مقدس منور. میرے والے پاس ویکو بھائی بھائی دیکھا رہا پڑتا تو سودے دے دے. مرفوع منقوش فی اللوح والقلم احمد المصطفی ملک سلامات. سلامات نہ پڑھنا کوئی مردیانگی نہیں, یہ سلوات وہ عمل ہے اللہ ہی چودہ دی ذات تے پڑھنا. الصلات والسلام على وزيره وخليفته وابن أمه علي بن أبي طالب أمير المؤمنين یا علی مشکل کشا علی بے نوا دا سہارا یا علی مومن تے منافق دی پہچان یا علی حلالی تے حرامی دی پہچان ورد علی زینت دل مسجد وال منبر فاتح لوہ دے بدرے والوں وبیر العلم ابل حسن والحسین سید الاولیاء امام الہدا امیر المومنین قدائی تا وسدی آئی سینڈ تو پرسا قبول کرے تھک مننے بشریت تقریباً 24 گھنٹے تو کو تھی گئے اتنا اللہ عزت دیتی جڑے امت دکھ دیتے اج کمبر چنو گیا دیے نہیں بلدا تیرا شرابی نال بولنا. بسم اللہ کا دھیان دے پردے سلام جی میں 1000 دفعہ جیڑے امت دکھ دیتے الصلات والسلام على سيدة جليلة المخدومة مظلومة المرومة المرا سے ابھی ممبری باب رو رو کے بیٹھا دے اٹھی سانب کچا وے چاچا بھیڑی دے. سبحان اللہ بسم اللہ کرن جھنگے تارے مزاج تو واقف آ صرف حاضری دے منا ہو جب بھائی چونکہ میں ذاکر ہی جلسے تو بنا می ایک میں پڑھنا چاہنا تاری ہمت بہ مننا کل سارا دین بھی سنا وے اجے ہی سن دے بیٹھے ہو اولاد تری نو مالک کرشاں دے رنگ لاوے اللہ بابا جی دا اتمام منظور کرے
ਪਹਿਲੀ ਭੈਣੇ ਜੈ ਵੀਰ ਦਾ ਚੇਲਮ ਸਾਲ ਬਾਅਦ ਮਨਾਏ ਭਲਾ ਉਹਨੇ ਜਿਹੜੇ ਨਹੀਂ ਰੋ ਸਕੇ ਉਹਨਾਂ ਸ਼ਕਲ ਬਣਾ ਛੋੜੀ ਹੈ, ਸ਼ਕਲ ਬਣਾਉਣਾ ਹੀ ਬਹੁਤ ਬੜੀ ਇਬਾਦਤ ਹੈ। ਕਰਬਲਾ ਆਈਏ ਜ਼ੋਰ ਸਾਇਨ ਹਰ ਬੀਬੀ ਕਈ ਵਾਰੇ ਦੀ ਕਬਰ ਤੇ ਗਈਏ, ਕਈ ਪੁੱਤਰ ਦੀ ਕਬਰ ਤੇ ਗਈਏ, ਕਈ ਭਰਾ ਦੀ ਕਬਰ ਤੇ ਗਈਏ, ਇੱਕ 23 ਸਾਲ ਦਾ ਬੁੱਢਣਾ ਜਿਹੜਾ ਸਿੱਧਾ ਚਾਚੇ ਦੀ ਕਬਰ ਤੇ ਆਏ, ਜਾਂਗਾ ਲਿਆ ਕਬਰ ਦੀ ਟੇਗਿਲ ਕਿਆ ਦੇ ਉੱਠੀ ਸਾਂਬ ਕੱਚਾ ਵੇ ਚਾਚਾ ਭੈਣੀ ਦੇ ਅੱਛਾ ਚਲੋ ਜਿਨ੍ਹਾਂ ਗੱਲ ਨਹੀਂ ਸਮਝੀ ਨਾਜ਼ ਮਿੰਬਰ ਭਾਈ ਸਾਹਿਬ ਇਰਾਦਨ ਲਫ਼ਜ਼ ਬਦਲ ਜਿਹੜਾ ਉਹਨਾਂ ਲਫ਼ਜ਼ ਦਿੱਤੇ ਅਗਰ ਮੈਂ ਪਹੁੰਚਾ ਲਿਆ ਤਾਂ ਜਹਾਂਗਾ ਲਿਆ ਜਾਦਾਰਾਂ ਦੀ ਹਾਏ ਨਿਕਲ ਵੈਸੀ ਪੂਰੇ ਮੁਲਕ ਦਾ ਮਜਮਾਇਆ ਦਾ ਚਾਚਾ ਸੁਣ ਚਵੇ ਠਿਚੂ ਬਾਰਾਂ ਬਲਾਇਆ ਕਿਆ ਬਾਤ ਹੈ ਤੁਹਾਡੀ ਸੁਭਾਨ ਅੱਲਾਹ ਇਹਨਾਂ ਚੋਂ ਤੇਰੀ ਭੈਣ ਕਿਹੜੀ ਜਿਹੜਾ ਭਾਈ ਲਫ਼ਜ਼ ਆਖੇ ਹਾਏ ਕਰ ਛੋੜੀ ਚੁੱਪ ਕਰਕੇ ਸੱਤਰ ਨਾ ਸੁਣੀ ਭਾਈ ਆ ਦਿਨ ਲਫ਼ਜ਼ ਆਖਰੋ ਕਿਆ ਦੇ ਉੱਠੀ ਸਾਂਬ ਜਨਾਜ਼ੇ ਚਾਚਾ ਭੈਣੀ ਦੇ ਤੇ ਮੈਂ ਦੱਖਾਂ ਗਈ ਜਿਗਾਰ ਬਜ਼ਾਰੇ ਆਈ ਇਤਨੀ ਭੀੜ ਕਿਆ ਬਾਤ ਹੈ ਬਾਜ਼ਾਰ ਦੇ ਵਿੱਚ ਨਾਲ ਟੁਰ ਸੰਗਦੇ ਸੁਤਾਰ ਸਵਾਰ ਕਿਆ ਬਾਤ ਹੈ ਕਿਆ ਖਸ ਇਤਨੀ ਭੀੜ ਆਈ ਜੋ ਉੱਠ ਤੇ ਸਵਾਰੀ ਨਾ ਇਹਨੂੰ ਗੁਜ਼ਰ ਸਕਦੇ ਬਾਬਾ ਜੀ ਦੁਆ ਕਰ ਸੋ ਰੋਕ ਬੈਠਾ ਦੇ ਉਸ ਭੀੜ ਦੇ ਵਿੱਚ ਡੋਰੇ ਸਿਮਰਨੇ ਪੈਦਲ ਤੇ ਮੇਰੇ ਥੱਕੇ ਹੋਏ ਪਰਦਾ ਨਾਰੇ ਰਹੀਏ ਬਾਗੀ ਆਦੀ ਮੈਂ ਕੁਮਤ ਨਾਨੇ ਦੀ ਮੈਡਾ ਵਤਨ ਤੇ ਵਣਾਣ ਇਨਕਾਰ ਤੂਲ ਦਾ ਟਾਈਮ ਨਹੀਂ 17 ਸ਼ੁਰੂ ਕੀਤੀ ਹਮ ਘੰਟੇ ਦੀਆਂ 17 ਲੇਕਿਨ ਮੈਂ ਮਿੰਟ ਸਮੇਟ ਇੱਕ ਦੁਆ ਮੰਗਦਾ ਸਾਰੇ ਅਜ਼ਾਦਾਰ ਹੱਥ ਫੈਲਾਓ ਮਾਲਕ ਇਹਨਾਂ ਲੋਕਾਂ ਕੋ ਬੀਬੀ ਦੇ ਦੁੱਖਾਂ ਦੇ ਸਦਕੇ ਇਤਨਾ ਰਿਜ਼ਕ ਦੇ ਇਹ ਲੋਕ ਧੀਆਂ ਭੈਣੀ ਰਲਾ ਕੇ ਉਹ ਸ਼ਾਇਰ ਚ ਵੰਨੇ ਜਿੱਥੇ ਸਾਲ ਬਗੈਰ ਛੱਤ ਦੇ ਅਲੀ ਦੀ ਧੀ ਮਹਿਮਾਨ ਰਹੀ ਆਮੀਨ ਬਿਸਮਿਲ੍ਲਾ ਮਾਲਕ ਇਹਨਾਂ ਲੋਕਾਂ ਕੋ ਬਿਸਮਿਲ੍ਲਾ ਕਰਾ ਇਤਨਾ ਦੇ ਉਹ ਜਾਂ ਵਾਈਂ ਦੇਖਣ ਜਿੱਥੇ ਬਗੈਰ ਬੁਰਕੇ ਦੇ ਅਲੀ ਦੀ ਧੀ ਉਮਰ ਦੀ ਮਹਿਮਾਨ ਰਹੀ ਆਮੀਨ ਦੇਖੋ 22 ਸਾਲ ਹੋ ਗਏ ਭੈਣ ਭਰਾ ਦਾ ਦੁੱਖ ਪੜਦੇ ਸੌਖੀ ਨਾਈ ਮੇਰੀ ਸਹਿਣ ਦੀ ਕੈਦ ਛੁੱਟੀ ਮੇਰੇ ਬਾਅਦ ਕਮਾਲ ਪੜ੍ਹਨ ਵਾਲੀ ਸ਼ਖਸੀਅਤ ਮੌਜੂਦ ਹਨ ਚੰਗਾ ਪੜ੍ਹਨ ਵਾਲੇ ਮਿੱਟੀਆਂ ਤੇ ਬਹਿ ਕੇ ਰੋਵਣ ਵਾਲੇ ਮੋਮਨੋ ਬਾਬਾ ਜੀ ਸਾਲ ਉਮਰ ਦੀ ਮਹਿਮਾਨ ਰਹੀ ਕੋਸ਼ਿਸ਼ ਕਰੀ ਮੌਸਮ ਸ਼ਾਮ ਮੰਨੇ ਈ ਸਰਦੀ ਦੇ ਮੌਸਮ ਬੰਦੇ ਬਗੈਰ ਕੰਬਲ ਦੇ ਸ਼ਾਹ ਜੀ ਨਹੀਂ ਬਹਿ ਸਕਦੇ ਇਹ ਕਬਰ ਇਮਾਮ ਹੁਸੈਨ ਦੀ ਸ਼ਬੀ ਹੈ ਤੁਸੀਂ ਖੁਦ ਸਾਲਾਰ ਹੋ ਅੱਲਾ ਤੁਹਾਡੇ ਬਾਬੇ ਨੂੰ ਸਿਹਤ ਦੇਵੇ ਗੈਰਤਮੰਦੋਂ ਜਨ ਮੈਂ ਆਪ ਗਿਆ ਲੂ ਦਫ਼ਾ ਸ਼ਾਮ ਬੰਦ ਕਮਰੇ 'ਚ ਹੀਟਰ ਜਲਦੇ ਪਏ ਹਨ ਬੰਦੇ ਨਹੀਂ ਬਹਿ ਸਕਦੇ
ਪਤਾ ਨਹੀਂ ਕਿਤਨੇ ਮੂਮਿਨ ਜਿਨ੍ਹਾਂ ਦੀ ਹਾਏ ਨਿਕਲ ਵਈ ਸੀ ਅਤੇ ਜਿਹੜੀ ਰਹੀ ਸਾਲ ਬੁਰਕੇ ਦੇ ਬਗੈਰ ਜੰਗ ਵਾਲੇ ਹੋ ਮੇਰੇ ਆਕਾ ਦਿਨ ਸਲਾਮ ਹੈ ਮੇਰਾ ਉਹਨਾਂ ਪਰਦੇਦਾਰ ਬਿਸਮਿਲਾ ਕਰਾਂ ਇਹਦਾ ਸੋਹਣਾ ਰੋਵਣ ਵਾਲੇ ਜਿਹੜੀ ਬੀਬੀਆਂ ਦੇ ਚਿਹਰਿਆਂ ਦੇ ਰੰਗ ਬਦਲ ਗਏ ਐਨ ਮੌਸਮ ਦੇ ਤਬਦੀਲੀ ਦੇ ਅਸਰਾਤ ਤੋਂ ਔਖਾ ਮਲ ਰੋਵਣਾ ਮੁਸਕਰਾਵਣਾ ਸੌਖਾ ਮਲ ਦੁਨੀਆ ਕਰੋੜਾਂ ਰੁਪਏ ਖਰਚ ਕਰਦੀ ਹੈ ਮੁਸਕਰਾਵਣ ਵਾਸਤੇ ਇਹ ਕੌਮ ਅਰਬਾਂ ਖਰਚ ਕਰਦੀ ਹੈ ਗਰੀਬ ਦੀ ਗੁਰਬਤ 'ਤੇ ਰੋਵਣ ਸਾਨਾਤ ਮੋਮਿਨੀਨ ਮੇਰੀਆਂ ਸੈਣੀ ਸਾਲ ਜੋ ਰਹੀਆਂ ਇੱਕ ਔਖਾ ਜਿਹਾ ਲਫ਼ਜ਼ ਹੈ ਜ਼ਿੰਦਾਨ ਦੇ ਦਰ 'ਤੇ ਪਿਉ ਪੁੱਤਰ ਬਾਂਧੇ ਹਨ ਭੈਣ ਖੜਦੀ ਹੈ ਜ਼ਿੰਦਾਨ ਦੇ ਦਰ 'ਤੇ ਕੁਝ ਬੰਦੇ ਅਜੇ ਹੀ ਹੈਰਾਨ ਹਨ ਜਦ ਆਮਿਨਾ ਬੱਚੇ ਗੁਜ਼ਰੇ ਨਾ ਘਰ ਵੱਲਦੇ ਹਨ ਮਾਵਾਂ ਪੁੱਛਣਾ ਤੁਸਾਂ ਕਿਉਂ ਰੁੰਦੇ ਹੋ ਆਖੇ ਨਾ ਅੰਮਾ ਸਾਨੂੰ ਉਹਨਾਂ ਦੀ ਗੁਰਬਤ ਰਵਾਏ ਕੌਣ ਆਖੇ ਨਾ ਜਿਹੜੇ ਬਾਗੀ ਬਾਜ਼ਾਰ 'ਚ ਪਰਦੇਦਾਰਾਂ ਨਾਲ ਲੰਘੇ ਹਨ ਹੱਥ ਖੋਲ ਲੈ ਜਿਹੜੇ ਵਧੀ ਬੈਠੇ ਮੇਰੇ ਇਹ ਮਜ਼ਮੂਨ 4 ਜਾਂ 5 ਐਸੀਆਂ ਸਤਰਾਂ ਇਹ ਹੋ ਨਹੀਂ ਸਕਦਾ ਉਹਨਾਂ 'ਚ ਕੋਈ ਨਾ ਕੋਈ ਸਤਰ ਮਾਲਕ ਮਨਜ਼ੂਰ ਕਰ ਲਈ ਤਾਂ ਇਤਨਾ ਰੋ ਪੁੱਛ ਜੋ ਹਰ ਆਜ਼ਾਦਾਰ ਦੀ ਅੱਖ ਵਸ ਪੁੱਛ ਬਸ ਮਜਲਿਸ ਮੇਰੇ ਤਾਂ ਮੁੱਕ ਨਹੀਂ ਮੰਨਣੀ ਗੈਰਤਮੰਦੋਂ ਅਲੀ ਦੀਆਂ ਧੀਆਂ ਜ਼ਿੰਦਾਨ 'ਚ ਭੈਣ ਖੜਦੀ ਹੈ ਜ਼ਿੰਦਾਨ ਦੇ ਦਰ 'ਤੇ ਬੀਬੀਆਂ ਤੁਹਾਡੇ ਹਿੱਸੇ ਦਾ ਵਹਿਣ ਹੈ ਉਹ ਜਿਹੜੇ ਸਾਹਿਬ ਔਲਾਦ ਬੈਠੇ ਹੋ ਮਾਵਾਂ ਆਖੜਨਾ ਨਾਲ ਇਹਨਾਂ ਬਾਸ ਬੱਚਿਆਂ ਕੁਚਾ ਕੇ ਕਿਨਾਂ ਦੀ ਉਂਗਲੀ ਨੱਪ ਕੇ ਸੰਭਾਲ ਕਰਦੀਆਂ ਇੱਥੇ ਪਿਉ ਪੁੱਤਰ ਬਾਂਧਦੀਆਂ ਇੱਥੇ ਭੈਣ ਖੜੀ ਹੁੰਦੀ ਪੁੱਛੇ ਨਾ ਬਿਮਾਰ ਕਦਮ ਵਤਨ ਤੁਹਾਡਾ ਵਤਨ ਕਿਹੜਾ ਬਿਮਾਰ ਦੇ ਦੱਸਣ ਤੋਂ ਪਹਿਲੇ ਹੌਲੇ ਹੌਲੇ ਭੈਣ ਆਖਿਆ ਕਦਾਂ ਹੀ ਮਦੀਨੇ ਵਸਦੇ ਅਸ ਗੱਲ ਗੱਲ ਮੇਰੀ ਸਮਝੇ ਕਦਾਂ ਹੀ ਮਦੀਨੇ ਵਸਦੇ ਜ਼ੋਰ ਸਨ ਬੰਦੇ ਸੰਭਾਲ ਕਰਦੇ ਨੇ ਬਾਬਾ ਜੀ ਵੱਡੇ ਤੇ ਸੰਭਾਲ ਕਰਦੇ ਨੇ ਤੇ ਬੁਲੈਂਦੇ ਜਵਾਬ ਵੀ ਵੱਡੇ ਦਿੰਦੇ ਨੇ ਲੇਕਿਨ ਜਿਹੜਾ ਪੁੱਛਦੀਆਂ ਹਨ ਨਾ ਬਿਮਾਰ ਤੋਂ ਹੌਲੇ ਹੌਲੇ ਭੈਣ ਜਵਾਬ ਰਹਿੰਦੀ ਹੈ ਵਤ ਬਾਈ ਜਾਨ ਭੈਣ ਤੋਂ ਮੁਖਾਤਿਬ ਆਉਂਦੀਆਂ ਬਿਮਾਰ ਨੂੰ ਛੋੜ ਕੇ ਆਖੇ ਨਾ ਵਤਨ ਕਦੋਂ ਵੰਡਣਾ ਸ਼ਾਇਦ ਰੋ ਕੇ ਆਖੇ ਨਾ ਇਹ ਸਵਾਲ ਮੇਰੇ ਮੁਤਲਕਾ ਨਹੀਂ ਇਹ ਮੇਰੇ ਵੀਰ ਤੋਂ ਪੁੱਛੋ ਅੱਲਾ ਜਾਣੇ ਕਿਹੜਾ ਬੰਦਾ ਜਿਹਦੀ ਹਾਏ ਨਾ ਨਿਕਲ ਸੀ ਔਰਤਾਂ ਆਖੇ ਨਾ ਬਿਮਾਰ ਕਦੋਂ ਵਤਨ ਵੰਡਣਾ ਸੈਦ ਆਖਿਆ ਉਹ ਵੇਲੇ ਪੁੱਛਾਏ ਜਦਾਂ ਇਹ ਨਖੜੀ ਹੋਵੇ ਸੁਭਾਨ ਅੱਲਾ ਸੁਭਾਨ ਅੱਲਾ ਜਦਾਂ ਹਾਂਜੀ ਇਹ ਨਾ ਖੜੀ ਹੋਵੇ ਔਰਤਾਂ ਇੰਤਜ਼ਾਰ ਕਰਦੀਆਂ ਰਹੀਆਂ ਇੱਕ ਰੁੱਤ ਆਈ ਜ਼ਿੰਦਾਨ ਦੇ ਦਰ 'ਤੇ ਆਈਆਂ ਨਿੱਠਾ ਨੇ ਪਿਉ ਪੁੱਤਰ ਬੈਠੇ ਨੇ ਮਜਬੂਰੀ ਆਈ ਜੋ ਪਿਉ ਪੁੱਤਰ ਕੋਈ ਇਕੱਠਾ ਬਹਿਣਾ ਪਾਉਂਦਾ ਆਈ ਜ਼ੇਵਰ ਇੱਕ ਆਈ ਗੱਲ ਡੂਏ ਜਵਾਨ ਮੇਰੇ ਵਾਲੇ ਪਾਸੇ ਦੇਖੀ ਔਲਾਲਾ ਮੇਰੇ ਵਾਲੇ ਪਾਸੇ ਦੇਖੀ ਜ਼ਿੰਦਾਨ ਦੇ ਦਰਵਾਜ਼ੇ 'ਤੇ ਔਰਤਾਂ ਆਵੇਂ ਨਾ ਅਤੇ ਪੁੱਛਾ ਨੇ ਅੱਜ ਪਿਉ ਪੁੱਤਰ ਬੈਠੇ ਨੇ ਸੰਭਾਲ ਕਰਕੇ ਕਮਲ ਆਦੀਆਂ ਬਿਮਾਰ ਅੱਜ ਭੈਣ ਕੋਈ ਨਹੀਂ ਵੀ ਸ਼ਾਇਦ ਆਰਾਮ ਪਈ ਕਰਦੀ ਅਸੀਂ ਦੱਸਾ ਮੇਰੇ ਇਮਾਮ ਫਰਮਾਵੇ ਨਾ ਅੱਜ ਤਸੱਲੀ ਨਾਲ ਸੰਭਾਲ ਕਰੋ ਉਹ ਕੋਈ ਨਹੀਂ ਵਤਨ ਲੱਗੀ ਗਈ ਹੈ ਸ਼ੈਲ ਜੀ ਆਖੇ ਨਾ ਜਦੋਂ ਵਤਨ ਲੱਗੀ ਗਈ ਹੈ ਮੇਰੇ ਇਮਾਮ ਆਖੇ ਨਾ ਉਸ ਵਧੀਆ ਪਰਦਾਦਾਰ ਅਜਾਂ ਜ਼ਿੰਦਾਨ ਚ ਔਰਤਾਂ ਆਖੇ ਨਾ ਬਿਮਾਰ ਭੈਣ ਕਿਤੇ ਮੇਰੇ ਇਮਾਮ ਆਖੇ ਨਾ ਉਹ ਤਾਂ ਮਰ ਪਈ ਔਰਤਾਂ ਆਖੇ ਨਾ ਮੁਸਾਫਿਰ ਕੋਈ ਮਰੇ ਮਨਾਦੀ ਨਿਦਾਂ ਦਿੰਦੇ ਨੇ ਇਹ ਪਹਿਲਾਂ ਕਹਿ ਦੀਏ ਜਿਹੜਾ ਪਿਆਦਾ ਭੈਣ ਮਰੀਏ ਤੇ ਇਤਲਾਕ ਕਹਿ ਨਹੀਂ ਦਿੱਤੀ ਪੱਥਰਾਂ ਦੀ ਜ਼ਮਾਨਤ ਨਹੀਂ ਮੇਰੇ ਇਮਾਮ ਆਖੇ ਨਾ ਘਰ ਵਨੋ ਵਾਰਸਾਂ ਤੋਂ ਪੁੱਛਾਏ ਜਦਾਂ ਜੁੰਮਾ ਪੜ ਕੇ ਵੱਲਿਆ ਕੋਈ ਮੁਸਾਫਿਰ ਹੱਥਾਂ ਤੇ ਗੰਢੜੀ ਚਾਈ ਖੜਾਈ ਮੇਰੇ ਇਮਾਮ ਆਦਨ ਉਹ ਗੰਢੜੀ ਨਾਈ ਮੈਂ ਭੈਣ ਦਾ ਮਈਅਤ ਚਾਈ ਵਹਿਣਾ ਆਉਣੀ ਭਲਾ ਹੋਈ ਬਿਸਮਿਲਾ ਕਰਾਂ ਬਿਸਮਿਲਾ ਕਰਾਂ ਗੈਰਤਮੰਦੋ
ਦੀਵਾਨਾਂ ਨਾਲ ਬੀਬੀਆਂ ਮੱਥੇ ਲਾਵਾਂਦੀਆਂ। ਸਾਦਾਤ ਮੋਮਿਨੀਨ ਵਾਰਿਸ ਪੁੱਛਦੇ ਹਨ ਤੁਸਾਂ ਕਿਉਂ ਨਹੀਂ ਆਖਿਆ ਨਾ, ਤੁਸਾਂ ਆਖਿਆ ਬਾਗੀ ਦੀਆਂ ਵਹਿਣੀਆਂ, ਬਾਗੀ ਇਵੇਂ ਹੁੰਦੇ ਸਾਲ ਬੁਰਕੇ ਦੀਆਂ ਮੁਹਤਾਜ ਰਹੀਆਂ। ਯਕੀਨ ਕਰੋ ਅੱਲਾ ਹੀ ਹੋ ਜਾਏ ਕਈ ਨਬੀ ਨੂੰ ਪੁੱਤਰ ਨੈਣ ਦਿੱਤੇ, ਜਿਵੇਂ ਅੱਲਾ ਅਲੀ ਬਾਦਸ਼ਾਹ ਨੂੰ ਇਹ ਧੀ ਅਤਾ ਕੀਤਾ। ਬੜਾ ਹੌਸਲਾ ਹੈ ਧੀ, ਲੇਕਿਨ ਕਬਰ 'ਤੇ ਲਿਖਾ ਹੋਏ ਅਲੀ ਦੇ ਬੇਟੇ ਦੀ ਮਿਜ਼ਾਰ ਹੈ। ਮੈਂ ਆਪ ਅੱਖਾਂ ਨਾਲ ਸ਼ੇਰ ਪੜ੍ਹਾਈ, ਲੋਗੋ ਯੇ ਅਲੀ ਕੇ ਬੇਟੇ ਕੀ ਮਿਜ਼ਾਰ। ਬਈ ਜਾਨ ਇਹਦੀ ਹੌਸਲੇ ਵਾਲੀ ਸ਼ਾਮ ਵਿੱਚ ਮਨਵਾ ਗਈ, ਮੈਂ ਬਾਗੀ ਦੀ ਭੇਣ ਨਹੀਂ। ਦੂਜਾ ਲਫ਼ਜ਼ ਪਿਆ ਦਾ ਜਿੱਥੋਂ ਜਿੱਥੋਂ ਗੁਜ਼ਰੀ, 1441 ਮੀਲ ਦੇ ਸ਼ਾਹਜੀ ਪੰਥ ਦੀ ਚੋਂ ਜਿਨ੍ਹਾਂ ਦੀ ਹੁਣ ਤੱਕ ਹੈ ਨਹੀਂ ਆਈ, ਮੈਂ ਉਹਨੂੰ ਮੇਰੀ ਗੱਲ ਦਾ ਜਵਾਬ ਦਿਓ। ਇਹ ਜੋ ਤਨਵੀਰ ਜ਼ਿੰਦਗੀ ਹੋ ਵੀ, ਇਹ 1441 ਮੀਲ ਦਾ ਮੱਲਾ ਕਿਉਂ ਮਰਾਇਆ ਨੇ? ਸਿੱਧਾ ਸਫ਼ਰ ਤਾਂ ਬਣਦਾ 650-700 ਮੀਲ, ਇਹਨਾਂ ਮੱਲਾ ਮਰਾਏ ਜੋ ਈਸਾਈ ਆਦਿ ਹਨ ਸਾਡੇ ਸ਼ਹਿਰ ਚੋਂ ਨਾ ਗੁਜ਼ਰੇ। ਕੈਸਰ ਤੇ ਕਈ ਲੋਕ ਹਨ ਜਿਹੜੇ ਨੈ ਨਾ ਵੰਡੇ, ਇੰਨਾ ਵੱਲਾ ਮਰਾਇਆ ਜਿੱਥੋਂ ਜਿੱਥੋਂ ਗੁਜ਼ਰੀ, ਬਿਲਕੁਲ ਵਹਿਣ ਦੇ ਕਰੀਬ ਆ ਗਏ ਬਾਬਾ ਜੀ। ਜਿੱਥੋਂ ਜਿੱਥੋਂ ਗੁਜ਼ਰੀ ਜ਼ਮਾਨਾ ਪੁੱਛਦਾ ਆਈ, ਉਹ ਕੌਣ ਹੈ ਜਿਹੜੀ ਕੁੱਠੇ ਵੀਰ ਨੂੰ ਆਦੀ ਹੈ ਕੁਰਾਨ ਪੜ੍ਹ, ਉਹ ਕੌਣ ਹੈ ਜਿਨ੍ਹਾਂ ਦੇ ਲੋਕਾਂ 6 ਮਹੀਨੇ ਦੇ ਸਗੀਰ ਹੀ ਕੁੱਠੇ ਨੂੰ ਪਤਾ ਲੱਗਾ, ਨਬੀ ਦੀਆਂ ਧੀਆਂ, ਬਤੂਲ ਦੀਆਂ ਧੀਆਂ। ਯਜ਼ੀਦ ਨੂੰ ਰਹਿਮ ਨਹੀਂ ਆਇਆ, ਬੇਸ਼ੁਮਾਰ ਲਾਨਤ ਹੈ। ਸਾਰੇ ਆਖੋ ਇਹ ਮਲਾਉਣ ਤੇ ਬੇਸ਼ੁਮਾਰ ਲਾਨਤ। ਤਵੱਜੋ ਮੇਰੇ ਵਾਲੇ ਪਾਸੇ, ਵੇਖਣਾ ਮੇਰੇ ਵਾਲੇ ਪਾਸੇ, ਰੋਸੰਗੀ ਜਾਂ ਨਰੋਸੰਗੀ ਖੈਰ ਹੈ, ਜ਼ਾਕਰੀ ਬੰਦੇ ਨੂੰ ਲਫ਼ਜ਼ਾਂ ਦੀ ਕਰਨੀ ਚਾਹੀਦੀ, ਬਿਲਕੁਲ ਬੰਦੇ ਨਾ ਰੋਵੇ ਨਾ, ਲਫ਼ਜ਼ ਕੀਮਤੀ ਹੋਵੇ। ਅੱਜ ਮੈਂ ਉਸ ਮੂੰਹ ਦੇ ਪੜਦਾ ਖੜਾ, ਤੂੰ ਰੋ ਨਾ ਰੋ ਤੇਰੀ ਮਰਜ਼ੀ ਦੀ ਗੱਲ, ਮੈਂ ਕੋਸ਼ਿਸ਼ ਕਰਨੀ ਹੈ ਜੋ ਚੰਦ ਲਫ਼ਜ਼ ਐਸੇ ਚੁਣੇ ਤੇਰੇ ਹਵਾਲੇ ਕਰਾਂ। ਰੋਂਦੇ ਤੁਸਾਂ ਬੈਠੇ ਹੋ, ਇਬਾਦਤ ਨਾ ਕਰਨੀ ਆਉਂਦੀ ਤਾਂ ਘਰ ਲੱਗੇ ਵੈਂਦੇ, ਜਿਵੇਂ ਰਾਤ ਕੋ ਮਜਮਾ ਆਈ ਉਵੇਂ ਹੁਣ ਮਜਮਾ ਹੈ, ਸ਼ਾਮ ਤੱਕ ਰਹਿਣਾ ਹੈ। ਅੱਲਾ ਤੁਹਾਡੀਆਂ ਨਸਲਾਂ ਨੂੰ ਕਹਿੰਦਾ ਮੁਹਤਾਜ ਨਾ ਬਣਾਏ, ਆਮੀਨ ਆਖੋ ਚਾਹ ਤੁਹਾਡੀ ਵਾਸਤੇ ਦੁਆ ਖੜਾ ਮੰਗਦਾ, ਖੁਸ਼ਾਮਤ ਨਾ ਖੜਾ ਮੰਗਦਾ। ਮਿੰਬਰ ਦੀ ਕਸਮ ਹੈ, ਜਦੋਂ ਲੋਕਾਂ ਪੁੱਛਿਆ ਮਦੀਨੇ 'ਚ ਜੋ ਹੁਸੈਨ ਟੁਰੇ ਹਨ ਕਿਨ ਗਏ, ਮੱਕਾ 'ਚ ਪਤਾ ਲੱਗਾ ਕਰਬਲਾ ਮਰੀ ਗਈ ਹੈ, ਵੀਰ ਦੇ ਛੁਪੇ ਖੂਨ ਗੁਜ਼ਾਇਰ ਕਰਨ ਵਾਲੀ ਭੇਣ। ਜ਼ਮਾਰ ਸਾਹਿਬ ਉਸ ਵੇਲੇ ਸਾਲ ਗੁਜ਼ਾਰੀ ਬੈਠੀ ਆਈ, ਲੋਕ ਸ਼ਾਮ ਸ਼ਹਿਰ ਦਮਿਸ਼ਕ ਦਾਰੁਲ ਖਿਲਾਫਾ ਲੋਕ ਪਹੁੰਚ, ਬਿਲਕੁਲ ਵਹਿਣ ਦੇ ਕਰੀਬ ਆ ਗਏ। ਪਹਿਲੇ ਰਾਜ ਇਸ ਵੇਲੇ ਪਹੁੰਚੀਆਂ ਨਾ ਦਮਿਸ਼ਕ, ਲੋਕਾਂ ਦੇ ਵਫਦ ਉਹਨਾਂ ਪੁੱਛੇ ਹੁਣ ਕਿੱਥੇ ਨੇ ਬਾਈ ਅਲੀ ਇਮਰਾਨ, ਨਬੀ ਦੀਆਂ ਧੀਆਂ ਉਹਨਾਂ ਆਖ ਜ਼ਿੰਦਾਨ 'ਚ ਕੈਦ, ਇਹ ਕੁੱਤੇ ਬਹਿ ਕੇ ਪੁੱਛੇ ਕਿਆ ਹਾਲਾਤ ਨੇ ਮੇਰੀ ਹਕੂਮਤ ਦੇ, ਮਰਵਾਨ ਬਿਨ ਹਕਮ ਹਰਾਮੀ। ਬਈ ਨਿਆਜ਼ ਵਾਸੀਨਾਂ ਦੇ ਵਾਲੇ ਪਾਸੇ ਦੇਖ ਕੇ ਆਖਾ, ਅਗਰ ਹਕੂਮਤ ਬਚਾਉਣਾ ਚਾਹੁੰਦੇ ਤਾਂ ਫਿਰ ਉਹਨਾਂ ਦੇ ਜ਼ੇਵਰ ਲਹਾ, ਜਿਹੜੀ ਵਤਨ ਵੱਲਣ ਦੀਆਂ ਉਮੀਦਾਂ ਲਹਾਈ ਬੈਠੀ ਹੈ। ਨੌਜਵਾਨ ਸੁਣਦੇ ਪਏ ਹੋ ਨਾ, ਜਿਹੜੇ ਬੱਚੇ ਬੈਠੇ, ਜਿਹੜੀ ਵਤਨ ਵੱਲਣ ਦੀਆਂ ਟਾਂਗਾਂ ਬੋਲੋ ਲਹਾਈ ਬੈਠੀ ਹੈ। ਇਸ ਕੁੱਤੇ ਆਖੇ ਕਿਆ ਕਰੋ ਨਾ, ਆਖੇ ਕੈਦਾਂ ਛੋੜ, ਇਸ ਵੱਡੀ ਸੱਤਰ ਹੀ ਕੋਈ ਨਹੀਂ, 5 ਸੱਤਰਾਂ ਚੋਂ ਪਹਿਲੀ ਸੱਤਰ। ਸ਼ਾਹ ਜੀ ਆਖੇ ਅਗਰ ਵਤਨ ਨਾ ਮੰਨੇ ਤਾਂ ਮਰਵਾਨ ਬਿਨ ਹਕਮ ਰਾਮੀ ਆਖੇ ਫਿਰ ਕਤਲ ਕਰਾ ਦੇ, ਤੇਰੇ ਕੋਲ ਪੁੱਛਣਾ ਕੈ। ਐ ਲਾਲ ਅਲੀ ਜਗਾ ਦਿਓ, ਜਗਾ ਦਿਓ, ਮੈਂ ਵਹਿਣ ਸ਼ੁਰੂ ਕਰਨ ਵਾਲਾ। ਅਗਰ ਨਾ ਮੰਨੇ ਈ ਆਖੇ ਕਤਲ ਕਰਾ ਦਿਓ, ਜਾਬਿਰ ਬਾਈ ਜੀ ਨੇ ਆਖਿਆ ਨਾ ਕਤਲ ਕਰਾ ਦਿਓ, ਈ ਕਮੀ ਨੇ ਆਖਿਆ ਜਲਦੀ ਕਰੋ
सिपाही भेजे बीमार को साडा सिपाही एन क्या खमी सिपाही एन बीमार दिया कड़ियां हलाइया ने हाथ खोल ले सो चार ही बैंड करना कड़ियां ला के आदल बीमार उठी पेशी ते बनने सैया दादे शर्म निवियां दा मैं थके होए परदादार जगानी आफरीन आफरीन जिन्हां दा हाथ मातम वास्ते उठे तनवीर कपड़ा दे गैरतमंदा हूं जदा आखा बीमार उठी मेरे परदादार जगाए नी मेरी हर चेहरे ते निगाह चूंके मैं अपने आप को समझदा जो अलहमदुल्ला मैं जाकिर हां गैरतमंदा हूं जिन्हें रोवना है जिन्हें अल्लाह हाथ मातम वास्ते दिता है आदे बीमार परदादार जा गए अंदरों मैं आया दिए ना घबरा मैं कोई सुतिया सुभान अल्लाह हर बंदे मेरी गल नहीं समझी बिस्मिल्लाह करा मैं कोई सुतिया गैरतमंद तेरे चौथे इमाम हारिस बिन नौफल हरामी तलानत बाबा जी भिजे ने पुज्जा ने कनू ते मौलाई ने तलानत क्यों भिजेंदे हो जंगे तू सादब सुनने हो मेरे इमाम आदे ने ओ कुत्ता है जे मेरियां फुफियां नु फुलां नाल जगाए बिस्मिल्ला करा भाई इमरान या सैयदा बीमार को सदस यो लफ्ज ई साल 22 सफर इस वैन ते साल पहले अलमदार करबलाई से 70 ते मेरे हिस्से दी मुकान हो गई गैरतमंदों बीमार टुरन लग गया दे मेरा नान आयादा दे भूल गए सैयदा दे मेरा कोई एक नाम है आदे तेरे कितने नाम है सैयदा दे कोई सदेंदा है मुसाफिर कोई सदेंदा है महारी कोई सदेंदा है रात रोवण वाला आदे बीमार उठी पैसी तो मनना है सैयदा दे तू डर मैं संगती जगे ना अरमान लगे थोड़े मोमना दी हाय निकली है गैरतमंदों बीमार पुत्र नु कीवे जगाए सज्जाद मोढ़ा नहीं हलाया पुत्र दे मुंह ते मुंह रखाए गुलाबी इत्र दे कतरे मुहम्मद बाकर दे चेहरे ते आएन बाबे दे गल च बाई पा क्या दे रोने भैण दिया रस्सियां याद भला होवी दिया दे परदेसो बिस्मिल्लाह करा जी मैं नौ करा हाथ खड़ा करो जेड़े अब्बास दे मातमी बैठे हो ना ना सारे अब्बास दे मातमी इजाजत दें दियो पढ़ा 70 सारे हाथ खड़ा करके दसो पढ़ा पढ़दा गैरतमंदों बीमार नु आखस सज्जाद मेरे इमाम आदन बचड़ा पेशी तवनने गल च बाई पा गया दे बाबा हर कैदियां पेशियां नी कुआनियां सारियां रात नू क्यों एन फरमाए दिल उन्हां दियां आउंदियां जिन्हां दे वतन अपने होवन मेरे इमाम टुरन लगे बीबी पुत्र नू सदे महारी किडे पिया वैन इमाम आदनम्मा दरबार बीबी आदि आज पहली दफा कल्ला पिया मैं अम्मा यजीद मेरा कातिल नहीं जहूर बीबी आदि दरवाजे ते खड़ के दस परदेस जितने माने नहीं दसा अपने शहर च मां क्यों मरींदी रही है भला होवी नहीं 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 मैं
ਮੈਂ ਗਰੀਬ ਦੀ ਗੁਰਬਤ ਖੜਾ ਪੜਦਾ। ਕੁਰਾਨ ਦੀ ਕਸਮ ਹੈ, ਘਰ ਨੂੰ ਚੱਲਾਂ, ਇੱਕ ਕਬਰ ਇਮਾਮ ਹੁਸੈਨ ਦੀ ਛਵੀ, ਇੱਕ ਸ਼ਾਗਿਰਦ, ਇੱਕ ਆਪ, ਇੱਕ ਡਰਾਈਵਰ, ਅਤੇ ਵੰਡਣੇ ਤਰੀ ਬੰਦੇ। ਤੇਰਾ ਅਗਰ ਲੋਹੇ ਦਾ ਜਿਗਰ ਹੈ ਤਾਂ ਫਿਰ ਕੰਡ ਕਰ ਨੌਕਰ ਸੱਤਰ ਪੜਨ ਲੱਗਾ, ਅਗਰ ਤੇਰੇ ਕੋਲ ਇਨਸਾਫ਼ ਹੈ ਤਾਂ ਫਿਰ ਕੀਮਤ ਗਿਣਸਾਂ। ਕੀਮਤ ਸਲੀਮ ਵੀਰ ਬਿਮਾਰ ਜਿਸ ਵੇਲੇ ਤਖ ਦੇ ਸਾਹਮਣੇ ਟੁਰਨ ਵਾਸਤੇ ਕਦਮ ਰੱਖਾ, ਬੀਬੀਆ ਦੀਆਂ ਕਲੀਆਂ ਨਵਾਲ, ਮੈਂ ਤੇਰੇ ਨਾਲ ਵੰਡਣਾ ਹੈ ਜੋ ਜ਼ਾਮਿਨ ਮਾਇਆ। ਨਹੀਂ ਨਹੀਂ ਨਹੀਂ, ਜ਼ਾਮਿਨ ਮਾਇਆ। ਇਮਾਮ ਟੁਰੇ ਗੈਰਤਮੰਦੋ ਮਾਂ ਨਾਲ ਤਖ ਦੇ ਸਾਹਮਣੇ ਬਿਮਾਰ ਆ ਖੜੇ, ਗੈਰਤਮੰਦੋ ਕੰਡ ਪਿੱਛੇ ਮਾਂ ਖੜੀਏ, ਨਾਲ ਹੱਬਾਈ ਦੀ ਸਜ਼ਾ ਦੀਏ, ਉਹ ਲਫ਼ਜ਼ ਹੈ ਪੂਰਾ ਜੁਗ ਮੇਰੇ ਵਹਿਣਾ ਦਾ। ਗੈਰਤਮੰਦੋ ਬਿਮਾਰ ਜਦ ਤਖ ਦੇ ਸਾਹਮਣੇ ਆ ਖੜਾ ਹੈ, ਨਾ ਕਰਵਾ ਦੇ ਜਲਦੀ ਕਰ ਕੁਰਸੀ ਲਾਇਆ, ਬਿਮਾਰ ਥੱਕ ਪਿਆ ਸੀ, ਰੋਕ ਯਾਦ ਹੈ ਕੁਝ ਸ਼ਰਮ ਕਰੋ ਇਸ ਨਜਿਸ ਜਗ੍ਹਾ ਤੇ, ਤੇ ਮੈਂ ਕੋ ਕੁਰਸੀਆਂ ਦੇਂਦਿਆਂ ਕਈਆਂ ਜਿੱਥੇ ਕਈ ਘੰਟੇ ਪੈ ਬੰਦ ਥੀ ਕੇ ਮੇਰੀਆਂ ਫੁੱਫੀਆਂ ਖੜੀਆਂ, ਉਹ ਹੱਥ ਜੋੜ ਕੇ ਮੈਂ ਕੋ ਆਈ ਫੇੜਾ ਦੀ ਹਲਾ ਵੀ ਬੜੀ ਕਰਕੇ ਥੋੜੀ ਆਵਾਜ਼ ਯਾਦ ਆ ਰਹੀ। ਬਿਮਾਰ ਕੋ ਆਖ ਸੱਜਾਦ ਵਤਨ ਟੁਰਵਨ, ਸਈਆਂ ਦਾ ਕਿਹੜਾ ਵਤਨ, ਮਦੀਨਾ ਉਦਾਂ ਨਾਨੇ ਦੇ ਨਜਫ ਡਾਡੇ ਦੇ ਕਰਬਲਾ, ਤਾਂ ਮੇਰੇ ਬੇਕਫਨ ਪਿਓ ਦੀ ਹੈ, ਤੇਰਾ ਕਿਹੜਾ ਵਤਨ ਆਦ ਉਹ ਵਤਨ ਜਿੱਥਾਂ ਰਸ਼ ਢੇਰ ਹੋਵੇ, ਟੁਰਨ ਦਾ ਰਾਹ ਨਾ ਲੱਭੇ, ਮਾਵਾਂ ਫੁੱਫੀਆਂ ਬਾਜ਼ਾਰਾਂ ਦਰਬਾਰਾਂ ਚ ਨਾਲ ਹੋਣ, ਆਦਰ ਸੱਜਾਦ ਵਤਨ ਟੁਰਵਨ ਤਾਜ ਲਹਾਇਸ, ਇਹ ਪਹਿਲਾ ਲਫ਼ਜ਼ ਤਾਜ ਲਹਾ ਕੇ ਸੱਜਾਦ ਦਰਦੇ ਕਿਆ ਦੇ ਸੱਜਾਦ, ਮੈਂ ਕੋ ਮਾਮੂਲੀ ਜਈ ਗਲਤੀ ਮਾਫ ਕਰ ਦੇ, ਪਹਿਲੀ ਉਲਟੀ ਖੂਨ ਦੀ ਆਈਏ ਰਾਤ ਰੋ ਕਿਆ ਦੇ ਦੱਸਾ, ਕੋਈ ਬੁਰਕਾ ਮਾਮੂਲੀ ਆਈ ਤੇਰੇ ਸ਼ਹਿਰ ਚੋਰ ਉੱਲੀਏ, ਜਦੀ ਮਾਂ ਦਾ ਜਨਾਜ਼ਾ ਦਰ ਆਦਿ ਆਈ ਰਾਤ ਮੈਂ ਨਮਾਜ਼ੀ ਦੀ ਭੇਣ, ਆਖਰੀ ਵੈਣ ਆਖਰੀ ਵੈਣ ਈ ਕਮੀ ਨੇ ਆਖ ਸੱਜਾਦ, ਇਹ ਪਿਓ ਦੇ ਖੂਨ ਦੀ ਕੀਮਤ ਈ, ਮੈਂ ਥੱਕੇ ਚਿਹਰੇ ਵੇਖ ਰਹੀ ਹਾਂ, ਪਿਓ ਦੇ ਖੂਨ ਦੀ ਕੀਮਤ, ਸਈਆਂ ਦਾ ਸ਼ਰਮ ਨਹੀਂ ਵੀ ਆਉਂਦੀ, ਚੰਦ ਮੁਲਕਾਂ ਦੇ ਜਵਾਹਰਾਤ ਦੇ ਕੇ ਮੈਂ ਕੁਆ ਦੇ ਖੂਨ ਮਾਫ਼ ਕਰ ਦੇ, ਕਮੀ ਨਾ ਯਾਦ ਰੱਖ ਅਰਜ਼ੋ ਸਮਾ ਦੀ ਦੌਲਤ ਇਕੱਠੀ ਹੋਵੇ, ਖੂਨ ਤਾਂ ਦੂਰ ਦੀ ਗੱਲ ਏ, ਮੇਰੀ ਭੈਣ ਦੇ ਇੱਕ ਭੈਣ ਦਾ ਮੋਹ ਜਿਹੜੀ ਆਦੀ ਆਈ ਨਾਨੇ ਵੋ, ਮੈਂ ਪਿਓ ਦੀ ਲਾਸ਼ ਤੇ ਬਹਿਣਾ। ਆਖਰੀ ਭੈਣ ਬਿਮਾਰ ਕੋ ਆਖ ਸੱਜਾਦ, ਚੁੱਕ ਮੈਂ ਆਪ ਮੁਤਮੈਨ ਖੜਾ, ਮੈਂ ਆਪਣੇ ਆਪ ਕੋ ਸੁਣਦਾ ਹੀ ਖੜਾ, ਗੈਰਤਮੰਦੋ 22 ਸਾਲ ਹੋ ਗਏ ਤਕਰੀਬਨ ਜ਼ਾਕਰੀ ਦਾ ਅੱਧ ਹਿੱਸਾ ਹੁੰਦਾ, ਜ਼ਿੰਦਗੀ ਦਾ ਤਾਂ ਪਤਾ ਕੋਈ ਨਹੀਂ, ਲੇਕਿਨ ਕੁਰਾਨ ਦੀ ਕਸਮ ਹੈ ਮੈਂ ਜ਼ਾਕਰੀ ਦੇ ਇਸ ਮੋੜ 'ਤੇ ਮੁਤਮੈਨ ਬੜਾ ਹੋ ਗਿਆ, ਤੂੰ ਕਾਂਡੀ ਕਰ ਮੈਂ ਤਾਂ ਆਖਰੀ ਜੁਮਲਾ। ਗੈਰਤਮੰਦੋ ਬਿਮਾਰ ਕੋ ਆਖ ਸੱਜਾਦ, ਅੱਗੇ ਤੇਰੀ ਮਾਂ ਦੇ ਖੁਤਬੇ ਮੇਰੀ ਹਕੂਮਤ ਮੁਕਾ ਗਏ, ਸੱਜਾਦ ਵਤਨ ਟੁਰਵਨ
امام آدھے نمنیا کے کرے سے ایک کتے تلوار چت پائے آدھے قتل کرا دے سا اگے تا چپ کھڑی ائی ہن پتر دا مونڈھا نپ کے پیچھا ہٹایا سا آدھی جرات میں کوئی بے وارس میں دسنا میں نمازی دی بھیڑ او میں کٹیو پھرا دی بھیڑا روکیا دیے بدک نہیں جڑا پاچ ویسی سی عالم لو بھائی بابا جی اجازت بازار کے ہجوم سے کہہ دو کہ چپ رہے قرآن کر رہا ہے تلاوت حسین کی سامعین محترم ملک پاکستان دی نامور شخصیت مصور غم برادر محترم غم کے بہر بے کرام رکھے درد قاسم غم ذاکری دنیا دا بہت بڑا نام سائیاں دے عزتانے مدہ خان برادر حقیقی جناب زوار مار تنویر عباس شیخانہ صاحب انہوں دے فوراً بعد ذاکر اہل بیت مداح آل محمد جناب آوا سید شفقت عباس شاہ صاحب چاندنا سادات انہوں دے فوراً بعد یادگار اسلاف حاجی الحرمین مفسر تاریخ کربلا دلیل احبکا ادیب و ذاکرین شریف و ذاکرین جناب حاجی زوار ملک علی